ਮੋਗਾ ਜ਼ਿਲ੍ਹਾ ਪਰਿਸ਼ਦ 'ਚ ਪੰਚਾਇਤ ਸਮਿਤੀ ਅਤੇ ਜ਼ਿਲ੍ਹਾ ਪਰਿਸ਼ਦ ਦੇ ਮੁਲਾਜ਼ਮਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਡੀਸੀ ਦਫ਼ਤਰ 'ਚ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਪੰਜਾਬ ਸਰਕਾਰ ਖਿਲਾਫ਼ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਮੁਲਾਜ਼ਮਾਂ ਨੇ ਕਿਹਾ ਕਿ ਉਹਨਾਂ ਵੱਲੋਂ ਐਸੋਸੀਏਸ਼ਨ ਨਾਲ ਮੀਟਿੰਗ ਕੀਤੀ ਗਈ ਸੀ, ਜਿਸ 'ਚ ਉਹਨਾਂ ਵੱਲੋਂ ਸਾਰੀਆਂ ਮੰਗਾਂ ਮੰਨ ਲਈਆਂ ਗਈਆਂ ਸਨ, ਪਰ ਸਰਕਾਰ ਉਹਨਾਂ ਮੰਗਾਂ ਨੂੰ ਮੰਨ ਕੇ ਹੁਣ ਮੁਕਰ ਰਹੀ ਹੈ। ਇਹ ਜੋ ਸਾਡੇ ਪੰਚਾਇਤ ਸਮਿਤੀ ਜ਼ਿਲ੍ਹਾ ਪਰਿਸ਼ਦ ਦੇ ਕਰਮਚਾਰੀ ਹੈ, ਉਹਨਾਂ ਵੱਲੋਂ ਪਿਛਲੇ ਲਗਭਗ 15-16 ਦਿਨਾਂ ਤੋਂ ਇਹ ਕਰਮ ਛੋੜ ਹੜਤਾਲ ਜਾਰੀ ਆ, ਜਿਸ ਦੇ ਤਹਿਤ ਅੱਜ ਅਸੀਂ ਜ਼ਿਲ੍ਹਾ ਪਰਿਸ਼ਦ ਮੋਗਾ ਦੇ ਸਾਰੇ ਜ਼ਿਲ੍ਹੇ ਵੱਲੋਂ ਇਕੱਠੇ ਹੋ ਕੇ ਇੱਥੇ ਧਰਨਾ ਅਤੇ ਰੋਸ ਮੁਜ਼ਾਹਰਾ ਕਰ ਰਹੇ ਹਾਂ। ਅਸੀਂ ਇਸ ਸੰਬੰਧੀ ADC ਨੂੰ ਮੰਗ ਪੱਤਰ ਦੇਣਾ, ਜਿਹੜੀਆਂ ਸਾਡੀਆਂ ਜਾਇਜ਼ ਅਤੇ ਹੱਕੀ ਮੰਗਾਂ ਨੇ ਉਹ ਸਰਕਾਰ ਵੱਲੋਂ ਮੰਨਣ ਤੋਂ ਟਾਲ ਮਟੋਲ ਕੀਤਾ ਜਾ ਰਿਹਾ, ਜਿਨ੍ਹਾਂ ਵਿੱਚ ਸਾਡੀ ਸਭ ਤੋਂ ਮੇਨ ਮੰਗ ਆ ਵੀ ਜਿਹੜੇ ਕਰਮਚਾਰੀ 2004 ਤੋਂ ਵੱਧ ਭਰਤੀ ਹੋਏ ਨੇ, ਉਹ ਜੋ ਸਰਕਾਰ ਵੱਲੋਂ ਇੱਕ ਲੈਟਰ ਕੱਢੀ ਗਈ ਆ ਕਿ 2012 ਤੱਕ ਭਰਤੀ ਹੋਏ ਮੁਲਾਜ਼ਮਾਂ ਨੂੰ ਜਿਹੜੇ ਅਰਧ ਸਰਕਾਰੀ ਮਹਿਕਮੇ 'ਚ ਕੰਮ ਕਰਦੇ ਨੇ ਉਹਨਾਂ ਨੂੰ ਪੈਨਸ਼ਨ ਸਕੀਮ ਲਾਗੂ ਹੁੰਦੀ ਆ, ਔਰ ਕਈ ਮਹਿਕਮੇ ਵੱਲੋਂ ਇਹ ਲਾਗੂ ਕਰ ਦਿੱਤੀ ਗਈ ਹੈ। ਸਾਡੀ ਵੀ ਅਸੀਂ ਵੀ ਸਰਕਾਰ ਤੋਂ ਇਹ ਮੰਗ ਕੀਤੀ ਆ ਵੀ ਸਾਡੀ ਜਿਹੜੀ ਇਹ ਪੈਨਸ਼ਨ ਸਕੀਮ ਉਹ ਲਾਗੂ ਕੀਤੀ ਜਾਵੇ। ਦੂਜੀ ਜਿਹੜੀ ਸਾਡੀ ਮੰਗ ਆ ਵੀ ਸਾਡੀਆਂ ਕਈ ਬਲਾਕਾਂ ਵਿੱਚ ਸਾਨੂੰ 8-8, 9-9 ਮਹੀਨੇ ਸਰਕਾਰ ਵੱਲੋਂ ਤਨਖਾਹ ਨਹੀਂ ਦਿੱਤੀ ਜਾਂਦੀ, ਸਾਡੇ ਜਿਹੜੇ ਸਮਤ ਅਤੇ ਜ਼ਿਲ੍ਹਾ ਪਰਿਸ਼ਦ ਦੇ ਕਰਮਚਾਰੀ ਆ ਉਹਨਾਂ ਨੂੰ ਪਿੱਛੇ ਤੋਂ ਫੰਡ ਨਹੀਂ ਜਾਰੀ ਹੁੰਦੇ, ਜਿਸ ਕਰਕੇ ਸਾਡੀਆਂ ਤਨਖਾਹਾਂ ਰੁਕ ਜਾਂਦੀਆਂ ਨੇ। ਸਾਡੀ ਮੰਗ ਆ ਵੀ ਸਾਡੀ ਤਨਖਾਹ ਜਿਹੜੀ ਰੈਗੂਲਰ ਕੀਤੀ ਜਾਵੇ, ਔਰ ਸਾਡੀ ਤਨਖਾਹ ਹੋਰ ਮੁਲਾਜ਼ਮਾਂ ਵਾਂਗ ਖਜ਼ਾਨੇ 'ਚੋਂ ਸਾਨੂੰ ਦਿੱਤੀ ਜਾਵੇ ਤਾਂ ਜੋ ਸਮੇਂ ਸਿਰ ਸਾਨੂੰ ਜਿਹੜੀ ਤਨਖਾਹ ਮਿਲ ਸਕੇ। ਤੀਜੀ ਸਾਡੀ ਮੁੱਖ ਮੰਗ ਆ ਵੀ ਸਾਡੀ ਜਿਹੜਾ ਪ੍ਰਮੋਸ਼ਨ ਚੈਨਲ ਸਰਕਾਰ ਵੱਲੋਂ ਬੰਦ ਕੀਤਾ ਗਿਆ, ਸਾਡੇ ਜਿਹੜੇ ਸੁਪਰਡੈਂਟ ਨੇ ਜਾਂ ਜਿਹੜੇ ਪੰਚਾਇਤ ਅਫਸਰ ਨੇ ਉਹ ਪੰਚਾਇਤ ਅਫਸਰ ਜਾਂ ਸੁਪਰਡੈਂਟ ਹੀ ਰਿਟਾਇਰ ਹੋ ਜਾਂਦੇ ਨੇ, ਉਹਨਾਂ ਨੂੰ ਵੀਡੀਓ ਦਾ ਕੋਟਾ ਸਰਕਾਰ ਵੱਲੋਂ ਇਹ ਮੰਨਿਆ ਗਿਆ ਕਿ ਤੁਹਾਡੀ ਜਿਹੜੀ ਇਹ ਮੰਗ ਬਿਲਕੁਲ ਜਾਇਜ਼ ਆ। ਮੰਤਰੀ ਸਾਹਿਬ ਨਾਲ ਸਾਡੀ ਮੀਟਿੰਗ ਹੋਈ ਸੀ, ਉਹਨਾਂ ਵੱਲੋਂ ਇਹ ਸਾਰੀਆਂ ਮੰਗਾਂ ਨੂੰ ਜਾਇਜ਼ ਠਹਿਰਾਇਆ ਗਿਆ ਸੀ, ਪਰ ਅਫਸਰਸ਼ਾਹੀ ਵੱਲੋਂ ਇਹ ਜਿਹੜੀਆਂ ਲਾਗੂ ਨਹੀਂ ਕੀਤੀਆਂ ਜਾ ਰਹੀਆਂ। ਸਾਡੀਆਂ ਇਹ ਮੰਗ ਆ ਵੀ ਤੁਰੰਤ ਜਿਹੜੀਆਂ ਸਾਡੀਆਂ ਇਹ ਮੰਗਾਂ ਮੰਨੀਆਂ ਜਾਣ, ਨਹੀਂ ਤਾਂ ਸੰਘਰਸ਼ 6-6 ਦਿਨਾਂ ਹੀ ਸਾਡਾ ਜਾਰੀ। ਸਾਡੀ ਪੰਚਾਇਤ ਸੈਕਟਰੀ, ਪੰਚਾਇਤ ਸਮਿਤੀ ਮੁਲਾਜ਼ਮ ਅਤੇ ਜ਼ਿਲ੍ਹਾ ਪਰਿਸ਼ਦ ਦੇ ਮੁਲਾਜ਼ਮਾਂ ਦਾ ਅੱਜ 17ਵੇਂ ਦਿਨ ਧਰਨਾ ਚੱਲ ਰਿਹਾ, ਇਹ ਕਲਮ ਛੋੜ ਹੜਤਾਲ ਆ, ਕਿਉਂਕਿ ਸਾਡੀਆਂ ਜਿਹੜੀਆਂ ਮੰਗਾਂ ਮਹਿਕਮੇ ਮੰਤਰੀ ਸਾਹਿਬ ਵੱਲੋਂ ਮੰਗੀਆਂ ਜਾ ਚੁੱਕੀਆਂ, ਪਰ ਜਿਹੜਾ ਸਾਡੇ ਅਫਸਰਸ਼ਾਹੀ ਆ ਉਹ ਮੰਨਣ ਨੂੰ ਪ੍ਰਵਾਨ ਨਹੀਂ ਕਰਦੇ, ਇਸ ਕਰਕੇ ਜਿਹੜੇ ਸਾਡੇ ਧਰਨੇ ਆ ਇਹ ਆਈ ਜਾਰੀ ਰਹਿਣਗੇ ਜਿੰਨੀ ਦੇਰ ਸਾਡੇ ਜਿਹੜੀਆਂ ਹੱਕੀ ਮੰਗਾਂ ਨਹੀਂ ਪੂਰੀਆਂ ਕੀਤੀਆਂ ਜਾਣਗੀਆਂ, ਕਿਉਂਕਿ ਸਾਡੇ ਮੁਲਾਜ਼ਮਾਂ ਨੂੰ ਤਨਖਾਹਾਂ CPF ਮੌਕੇ 'ਤੇ ਨਹੀਂ ਮਿਲਦਾ, ਜਿਹਦੇ ਕਰਕੇ ਸਾਡੇ ਮੁਲਾਜ਼ਮਾਂ ਦੇ ਨਾ ਤਾਂ ਸਾਡੇ ਲੋਨ ਪਾਸ ਹੁੰਦੇ, ਜਿਨ੍ਹਾਂ ਦੇ ਲੋਨ ਪਾਸ ਆ ਉਹਨਾਂ ਨੂੰ ਵਾਰੰਟ ਇਸ਼ੂ ਹੋ ਜਾਂਦੇ ਜਦੋਂ ਕਿਸ਼ਤਾਂ ਟਾਈਮ 'ਤੇ ਨਹੀਂ ਜਾਂਦੀਆਂ। ਮੁਲਾਜ਼ਮਾਂ ਨੇ ਤਿੱਖੇ ਸ਼ਬਦਾਂ 'ਚ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਉਹ ਇਸ ਖਿਲਾਫ਼ ਤਿੱਖਾ ਸੰਘਰਸ਼ ਕਰਨਗੇ। ਮੋਗਾ ਤੋਂ ਵਿਪਨ ਓਂਕਾਰਾ ਦੀ ਰਿਪੋਰਟ।